ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸਿਤਾਰੇ ਕੀ ਕਹਿੰਦੇ ਆ ਮੈਂ ਆਪ ਸਭ ਨਾਲ ਜਸੀਮਾਨ ਕਹਿੰਦੇ ਆ ਕਿ ਸਾਰੇ ਰਿਸ਼ਤੇ ਬੜੇ ਵਧੀਆ ਹੁੰਦੇ ਆ ਖਾਸ ਤੌਰ ਤੇ ਕੁਦਰਤ ਵੱਲੋਂ ਦਿੱਤੇ ਗਏ ਰਿਸ਼ਤੇ ਤੇ ਜਿਹੜੇ ਅਸੀਂ ਇੱਥੇ ਰਿਸ਼ਤੇ ਬਣਾਉਂਦੇ ਆ ਉਸ ਤੋਂ ਵੀ ਵਧੀਆ ਹੁੰਦੇ ਆ ਕਿਉਂ ਕਿਉਂਕਿ ਅਸੀਂ ਤੇ ਆਪਣੀ ਸਮਝਦਾਰੀ ਨਾਲ ਹੀ ਬਣਾਉਂਦੇ ਆ ਨਾ ਪਰਮਾਤਮਾ ਤੇ ਆਪਣੀ ਸਮਝਦਾਰੀ ਨਾਲ ਦਿੰਦਾ ਸਭ ਤੋਂ ਪਵਿੱਤਰ ਰਿਸ਼ਤੇ ਉਹ ਹੁੰਦੇ ਆ ਜਿਸ ਦੇ ਨਾਲ ਕੁਦਰਤ ਜੋੜਦੀ ਆ ਜੋ ਪਰਮਾਤਮਾ ਵੱਲੋਂ ਦਿੱਤੇ ਜਾਂਦੇ ਆ ਤੇ ਉਹਨਾਂ ਰਿਸ਼ਤਿਆਂ ਨੂੰ ਹਮੇਸ਼ਾ ਸਾਂਭਣਾ ਚਾਹੀਦਾ ਹੈ ਕਿ ਕਿਤੇ ਨਾ ਕਿਤੇ ਉਹ ਸਿਤਾਰਿਆਂ ਨਾਲ ਹੀ ਜੁੜੇ ਹੋਏ ਨੇ ਜਿਸ ਧਰਤੀ ਤੇ ਅਸੀਂ ਰਹਿ ਰਹੇ ਹਾਂ ਇਹ ਸ਼ੁੱਕਰ ਹੈ ਅਤੇ ਸ਼ੁੱਕਰ ਵੀ ਇੱਕ ਸਿਤਾਰੇ ਹੀ ਮੰਨੇ ਜਾਂਦੇ ਆ ਯਾਨੀ ਗ੍ਰਹਿ ਹੀ ਮੰਨਿਆ ਜਾਂਦਾ ਸ਼ੁੱਕਰ ਵੀ ਇੱਕ ਗ੍ਰਹਿ ਹੀ ਹੈ ਜਿਸ 'ਤੇ ਅਸੀਂ ਆਪਣਾ ਜੀਵਨ ਬਤੀਤ ਕਰਦੇ ਹਾਂ ਜਿੱਥੇ ਇਨਸਾਨੀ ਜੀਵਨ ਸੰਭਵ ਹੈ ਤਾਂ ਇਸ ਕਰਕੇ ਇਸ ਧਰਤੀ 'ਤੇ ਜੋ ਵੀ ਅਸੀਂ ਰਿਸ਼ਤੇ ਬਣਾ ਰਹੇ ਹਾਂ ਜਾਂ ਕੁਦਰਤ ਸਾਨੂੰ ਰਿਸ਼ਤੇ ਦੇ ਰਹੀ ਹੈ ਤਾਂ ਉਹਨਾਂ ਦੇ ਨਾਲ ਆਪਣੀ ਨੀਅਤ ਸਾਫ਼ ਰੱਖ ਕੇ ਹਰ ਟਾਈਮ 'ਤੇ ਮਦਦ ਕਰਨੀ ਨਾਲ ਖੜਨਾ ਤੁਹਾਡੇ ਸਿਤਾਰਿਆਂ ਨੂੰ ਮਜ਼ਬੂਤ ਕਰਦਾ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਪਾਵਰ ਨੂੰ ਵੀ ਵਧਾ ਦਿੰਦਾ ਹੈ ਇਹ ਸੀ ਅੱਜ ਦਾ ਸ਼ੁਭ ਵਿਚਾਰ ਇਸੇ ਸ਼ੁਭ ਵਿਚਾਰ ਨਾਲ ਆਪਾਂ ਕਰਦੇ ਹਾਂ ਜੀ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਜਾਣਾਂਗੇ ਪੰਚਾਂਗ ਪੰਚਾਂਗ ਮੁਤਾਬਕ ਕੀ ਕਹਿੰਦੇ ਆ ਤੁਹਾਡੇ ਸਿਤਾਰੇ ਇਸ 'ਤੇ ਚਰਚਾ ਕਰਾਂਗੇ ਅਤੇ ਪ੍ਰੋਗਰਾਮ ਦੇ ਅਖੀਰ ਵਿੱਚ ਪਾਸਪੋਰਟ ਟਿਪ ਦੱਸਾਂਗੇ 10 ਜੂਨ 2023 ਦਿਨ ਹੈ ਜੀ ਸ਼ਨੀਵਾਰ ਦਾ ਤਿਥੀ ਰਵੇਗੀ ਅੱਜ ਸੱਤਵੀਂ ਤਿਥੀ ਅਤੇ ਸੱਤ ਪਿਸ਼ਾ ਨਕਸ਼ੱਤਰ ਚੱਲ ਰਿਹਾ ਅਤੇ ਚੰਦਰ ਮਹਾਰਾਜ ਸੱਤ ਪਿਸ਼ਾ ਨਕਸ਼ੱਤਰ ਵਿੱਚ ਕੁੰਭ ਰਾਸ਼ੀ ਵਿੱਚ ਚੱਲ ਰਹੇ ਨੇ ਜੋ ਕਿ ਕੱਲ੍ਹ ਦੇ 6:02 ਤੱਕ ਕੁੰਭ ਰਾਸ਼ੀ ਵਿੱਚ ਆਏ ਹੋਏ ਨੇ ਠੀਕ ਹੁਣ ਕੁੰਭ ਰਾਸ਼ੀ ਵਿੱਚ ਤੁਸੀਂ ਜਾਣਦੇ ਹੀ ਹੋ ਕਿ ਪਹਿਲਾਂ ਤੋਂ ਹੀ ਸ਼ਨੀ ਮਹਾਰਾਜ ਨੇ ਸ਼ਨੀ ਦੀ ਰਾਸ਼ੀ ਹੈ ਸ਼ਨੀ ਦਾ ਘਰ ਹੈ ਅਤੇ ਸ਼ਨੀ ਆਪਣੇ ਘਰ ਸਭ ਗ੍ਰਹੀ ਨੇ ਅਤੇ ਸ਼ਨੀ ਚੰਦਰ ਦੀ ਯੁਤੀ ਬਣੀ ਜੀ ਕੁੰਭ ਰਾਸ਼ੀ ਦੇ ਵਿੱਚ ਅਤੇ ਨਾਲ ਨਕਸ਼ੱਤਰ ਜਿੱਦਾਂ ਆਪਾਂ ਜਾਣਦੇ ਹਾਂ ਸੱਤ ਪਿਸ਼ਾ ਜੋ ਕਿ ਰਾਹੂ ਦਾ ਨਕਸ਼ੱਤਰ ਹੈ ਰਾਹੂ ਕਾਲ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਦਿਨ 9 ਵਜੇ ਤੋਂ ਲੈ ਕੇ 10:30 ਦਾ ਟਾਈਮ ਰਾਹੂ ਕਾਲ ਦਾ ਰਹੇਗਾ ਇਸ ਟਾਈਮ 'ਤੇ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਆਪਾਂ ਹਰ ਰੋਜ਼ ਕਹਿੰਦੇ ਹਾਂ ਕੋਈ ਵਹਿਮ ਵਾਲੀ ਗੱਲ ਤਾਂ ਹੈ ਹੀ ਨਹੀਂ ਹੈ ਅਤੇ ਬਸ ਥੋੜ੍ਹਾ ਜਿਹਾ ਪਰਹੇਜ਼ ਸੋਚ ਲੈਣਾ ਚਾਹੀਦਾ ਬਾਅਦ ਵਿੱਚ ਪਛਤਾਉਣ ਨਾਲੋਂ ਚੰਗਾ ਹੈ ਕਿ ਥੋੜ੍ਹਾ ਜਿਹਾ ਪਰਹੇਜ਼ ਹੀ ਕਰ ਲਿਆ ਜਾਵੇ ਰਾਹੂ ਕਾਲ ਦਾ ਟਾਈਮ ਹੀ ਦੇਖ ਲਿਆ ਜਾਵੇ ਹਰ ਕਿਸੇ ਦਾ ਆਪਣਾ ਆਪਣਾ ਟਾਈਮ ਹੈ ਹਰ ਗ੍ਰਹਿ ਦਾ ਹਰ ਇਨਸਾਨ ਦਾ ਜਿੱਦਾਂ ਪੈਰ ਨੇ ਦਿਨ ਦੇ ਇਸੇ ਤਰ੍ਹਾਂ ਘੜੀਆਂ ਨੇ ਦਿਨ ਦੀਆਂ ਹੈ ਨਾ ਅਤੇ ਉਸ ਮੁਤਾਬਕ ਅਗਰ ਅਸੀਂ ਚੱਲਦੇ ਹਾਂ ਸਵੇਰੇ ਕੀ ਕਰਨਾ ਦੁਪਹਿਰੇ ਕੀ ਕਰਨਾ ਸ਼ਾਮ ਨੂੰ ਕੀ ਕਰਨਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਸਰੀਰ ਵੀ ਠੀਕ ਮਨ ਵੀ ਠੀਕ ਸੇ ਸਥਿਤੀਆਂ ਵੀ ਠੀਕ ਇਸੇ ਤਰ੍ਹਾਂ ਰਾਹੂ ਕਾਲ ਦਾ ਟਾਈਮ ਠੀਕ ਹੈ ਜੀ ਚਲੋ ਮੁਬਾਰਕਾਂ ਉਹਨਾਂ ਨੂੰ ਜਿਨ੍ਹਾਂ ਦਾ ਅੱਜ ਦੇ ਦਿਨ ਜਨਮਦਿਨ ਹੈ ਸ਼ਾਦੀ ਦੀ ਸਾਲਗਿਰਾ ਹੈ ਬਹੁਤ ਹੀ ਅੱਛਾ ਸਾਲ ਜਾਵੇ ਤੁਹਾਡਾ ਬਹੁਤ ਜ਼ਿਆਦਾ ਤਰੱਕੀਆਂ ਕਰੋ ਮਾਤਾ ਪਿਤਾ ਦਾ ਆਸ਼ੀਰਵਾਦ ਜ਼ਰੂਰ ਲਓ ਪੈਰੀਂ ਹੱਥ ਲਗਾ ਕੇ ਲਓ ਅਤੇ ਉਸ ਤੋਂ ਬਾਅਦ ਆਪਣੇ ਇਸ਼ਟ ਨੂੰ ਨਮਸਕਾਰ ਕਰੋ ਅਤੇ ਧੰਨਵਾਦ ਜ਼ਰੂਰ ਕਰਨਾ ਚਾਹੀਦਾ ਉਹਦੀਆਂ ਦਿੱਤੀਆਂ ਦਾਤਾਂ ਲਈ ਨਹੀਂ ਵੀ ਦਿੱਤੀਆਂ ਤਾਂ ਜੀਵਨ ਤਾਂ ਦਿੱਤਾ ਹੈ ਨਾ ਇਸ ਤੋਂ ਵੱਡੀ ਕੋਈ ਗੱਲ ਤਾਂ ਹੈ ਹੀ ਨਹੀਂ ਠੀਕ ਅਤੇ ਨਾਲ ਹੀ ਅਗਰ ਪਰਮਾਤਮਾ ਨੇ ਬਹੁਤ ਜ਼ਿਆਦਾ ਦਿੱਤਾ ਹੈ ਤਾਂ ਮਦਦ ਕਰ ਦਿਉ ਉਹਨਾਂ ਦੀ ਜੋ ਤੁਹਾਡੇ ਆਲੇ ਦੁਆਲੇ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਉਹਨੂੰ ਨਹੀਂ ਦੇਣਾ ਚਾਹੀਦਾ ਜਿਹਦੇ ਕੋਲ ਮੰਗਣ ਚਾਹੀਦਾ ਤਾਂ ਜਿਹਨੂੰ ਉਹ ਚੀਜ਼ਾਂ ਚਾਹੀਦੀਆਂ ਹੀ ਨਹੀਂ ਜਾਂ ਜਿਹਦੇ ਕੋਲ ਬਹੁਤ ਜ਼ਿਆਦਾ ਹੈ ਉਹਨਾਂ ਨੂੰ ਦਿਉ ਜਿਹਨੂੰ ਜਿਸ ਚੀਜ਼ ਦੀ ਜ਼ਰੂਰਤ ਹੈ ਯਾਨੀ ਕਿ ਜ਼ਰੂਰਤਮੰਦ ਨੂੰ ਅੱਜ ਤੁਸੀਂ ਰਾਸ਼ਨ ਦੇ ਸਕਦੇ ਹੋ ਘਰ ਦਾ ਚਲੋ ਹੁਣ ਆਪਾਂ ਜਾਣਦੇ ਹਾਂ ਜੀ ਤੁਹਾਡੇ ਸਿਤਾਰੇ ਕੀ ਕਹਿੰਦੇ ਆ ਸਭ ਤੋਂ ਪਹਿਲਾਂ ਐਰੇਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਚੰਦਰ ਦੀ ਯੁਤੀ ਬਣੀ 11ਵੇਂ ਖਾਨੇ ਵਿੱਚ ਯਾਨੀ ਇਨਕਮ ਸਥਾਨ ਵਿੱਚ ਅਤੇ ਸ਼ਨੀ ਮਹਾਰਾਜ ਚੰਦਰਮਾ ਦੇ ਨਾਲ ਅੱਜ ਦੇ ਦਿਨ ਕੁੰਭ ਰਾਸ਼ੀ ਵਿੱਚ ਕਿਉਂਕਿ ਕੱਲ੍ਹ ਵੀ ਕੁੰਭ 'ਚ ਸੀ ਅਤੇ ਅੱਜ ਜੋ ਸੱਤ ਪਿਸ਼ਾ ਦਾ ਨਕਸ਼ੱਤਰ ਹੈ ਰਾਹੂ ਦਾ ਨਕਸ਼ੱਤਰ ਹੈ ਤਾਂ ਉਹ ਮੇਸ਼ ਰਾਸ਼ੀ ਵਾਲਿਆਂ ਦਾ ਮਿੱਤਰ ਹੈ ਨਹੀਂ ਇਸ ਕਰਕੇ ਸੰਭਲ ਸੰਭਲ ਕੇ ਚੱਲਣਾ ਚੱਲਣਾ ਤੁਹਾਡੇ ਲਈ ਸ਼ੁੱਭ ਆਪਣੀ ਨੈਗੇਟਿਵ ਸੋਚ ਨੂੰ ਸਹੀ ਰੱਖੋ ਮਨ ਬੇਚੈਨ ਅਤੇ ਪਰੇਸ਼ਾਨ ਰਹਿ ਸਕਦਾ ਹੈ ਇਸ ਕਰਕੇ ਰਾਹੂ ਲਗਨ ਵਿੱਚ ਹੈ ਚਾਂਦੀ ਆਪਣੇ ਕੋਲ ਰੱਖੋ ਦੁੱਧ ਮਲ ਕੇ ਨਾਓ ਦਿਨ ਬੈਸਟ ਜਾਏਗਾ ਰੈੱਡ ਕਲਰ ਪਹਿਨੋ ਮੰਗਲ ਨੂੰ ਮਜ਼ਬੂਤੀ ਦਿਓ ਜੀ ਤੁਹਾਡੇ ਲਗਨ ਦਾ ਮਾਲਕ ਅਗਰ ਮਜ਼ਬੂਤ ਹੈ ਤਾਂ ਮਨ ਦਾ ਮਾਲਕ ਤੁਸੀਂ ਉਸ ਚੀਜ਼ 'ਚੋਂ ਕੱਢ ਦੇਵੇਗਾ ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਹਲਕਾ ਜਿਹਾ ਪਰਪਲ ਕਲਰ ਜਾਮਨੀ ਕਲਰ ਲੱਕੀ ਰਹੇਗਾ ਸੂਰਜ ਬੁੱਧ ਦੀ ਯੁਤੀ ਅਤੇ ਸ਼ਨੀ ਚੰਦਰ ਦਾ 10ਵੇਂ ਸਥਾਨ ਵਿੱਚ ਬੈਠਣਾ ਸਰਕਾਰੀ ਕੰਮਾਂ ਵਿੱਚ ਉਲਝੇਵੇਂ ਵਧਾ ਸਕਦਾ ਹੈ ਰਾਹੂ ਦਾ ਨਕਸ਼ੱਤਰ ਮਿੱਤਰ ਹੀ ਹੈ ਕੌਨਫੀਡੈਂਸ ਅੱਛਾ ਰਹੇਗਾ ਪਰ ਚਲਾਨ ਕੱਟਿਆ ਜਾ ਸਕਦਾ ਵਾਹਨ ਧਿਆਨ ਨਾਲ ਚਲਾਓ ਦਿਨ ਲੰਘ ਜਾਏਗਾ ਸ਼ਾਮ ਨੂੰ ਪਰੇਸ਼ਾਨੀ ਪਿਤਾ ਨਾਲ ਬਹਿਸਬਾਜ਼ੀ ਤੋਂ ਅੱਜ ਬਚਣਾ ਜ਼ਰੂਰੀ ਹੈ ਕੰਨਾਂ ਪਿੱਛੇ ਇਤਰ ਲੰਘਾਉਣਾ ਇਤਰ ਦੀ ਸ਼ੀਸ਼ੀ ਕੋਲ ਰੱਖਣਾ ਦਿਨ ਨੂੰ ਬਿਹਤਰ ਬਣਾਏਗਾ ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਰਾਹੂ ਦਾ ਨਕਸ਼ੱਤਰ ਮਿੱਤਰ ਹੈ ਪਰ ਵਾਧੂ ਖੱਜਲ ਕੁਆਰੀ ਤੁਹਾਨੂੰ ਅੱਜ ਦਿਮਾਗ ਨੂੰ ਪਰੇਸ਼ਾਨ ਕਰੇਗੀ ਅਤੇ ਮਨ ਨੂੰ ਬੇਚੈਨ ਵੀ ਕਰੇਗੀ ਰਿਸ਼ਤਿਆਂ ਵਿੱਚ ਦੂਰੀਆਂ ਵੱਧ ਸਕਦੀਆਂ ਨੇ ਖਾਸ ਤੌਰ 'ਤੇ ਪ੍ਰੇਮ ਸੰਬੰਧਾਂ ਵਿੱਚ ਪਰੇਸ਼ਾਨੀ ਆ ਸਕਦੀ ਹੈ ਮਨ ਮੁਟਾਵ ਵੱਧ ਸਕਦਾ ਹੈ ਭਾਵੇਂ 9ਵੇਂ ਸਥਾਨ ਵਿੱਚ ਚੰਦਰਮਾ ਹੈ ਰਾਹੂ ਦਾ ਨਕਸ਼ੱਤਰ ਵੀ ਮਿੱਤਰ ਹੈ ਪਰ ਸੂਰਜ ਬੁੱਧ ਦਾ 12ਵੇਂ ਸਥਾਨ ਵਿੱਚ ਬੈਠਣਾ ਕਿਹਾ ਨਾ ਕਿ ਵਾਧੂ ਦੀ ਖੱਜਲ ਖੁਆਰੀ ਦੇਗਾ ਤਾਂ ਇਹ ਵਾਧੂ ਦੀ ਹੀ ਹੋ ਸਕਦੀ ਆ
इस करके अज बैसबाजी तो बचना चाहिए। हल्का जहा ग्रीन कलर लगी कैंसर जानी कर्क राशि वाले दे सितारे एक ते शनि चंद्रमा नाल दूजा राहु दा नक्षत्र तीजा बैठा भी राशि तो अठवें स्थान ते इस करके संभल संभल के चलना ही अज दे दिन नू सही कढ़ा सकदा है। हर तरह की डील करन तो बचो यात्रा जरूरी ना होवे ता टाल ही देनी चाहिए आ। राहु दा नक्षत्र मित्र नहीं है इस करके रसोई च बैठ के खाना खाओ हल्का हल्का म्यूजिक सुनो पानी च दुध पा के नहाओ ते हर काम परिवार की सलाह नाल ही करो ਤਾਂ ਹੀ ਬਿਹਤਰ ਰਿਜ਼ਲਟ ਮਿਲ ਸਕਦਾ ਹੈ। ਲੀਓ ਜਾਨੀ ਸਿੰਘ ਰਾਸ਼ੀ ਵਾਲਿਆਂ ਦੇ ਸਿਤਾਰੇ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ ਪਰ ਸ਼ਨੀ ਚੰਦਰ ਦਾ ਸੱਤਵੇਂ ਸਥਾਨ ਵਿੱਚ ਬੈਠਣਾ ਠੀਕ ਹੈ। ਪੈਸਾ ਦੇ ਰਿਹਾ ਧਨ ਦੇ ਰਿਹਾ ਪਰ ਕਈ ਵਾਰੀ ਮਨ 'ਚ ਇਸ ਤਰ੍ਹਾਂ ਦੇ ਵਿਚਾਰ ਆਉਣਗੇ ਕੀ ਕਰਨਾ ਧਨ ਕੀ ਕਰਨਾ ਪੈਸਾ ਜਿਸ ਦੇ ਨਾਲ ਮਨ ਹੀ ਖੁਸ਼ ਨਹੀਂ ਹੈ। ਜੀ ਹਾਂ ਮਨ ਦਾ ਮਾਲਕ ਸ਼ਨੀ ਦੇ ਨਾਲ ਬੈਠੇਗਾ ਤਾਂ ਮਨ ਖੁਸ਼ ਕਿੱਥੋਂ ਹੋਏਗਾ। ਤਾਂ ਕੀ ਕਰੋ ਸਵੇਰ ਤੋਂ ਹੀ ਦਿਨ ਦੀ ਸ਼ੁਰੂਆਤ ਇੱਕ ਤਾਂ ਸੈਰ ਕਰਕੇ ਕਰੋ ਅਤੇ ਦੂਸਰਾ हरी इलायची का सेवन कर लो ताकि बुध शुभ हो जाए तो बुध राहु का मित्र है तो राहु थोड़ा शांत रहेगा तो शनि भी बुध का मित्र ही है तो वह भी शांतिमई दिन कढ़न विच बहुत ही ज़्यादा तुहाडी मदद कर देगा। दुध का पैकेट धार्मिक स्थान पर भी रख सकते हो। कलर कोई भी पहनो बस ब्लैक कलर तो परहेज रखो। वर्गो यानी कन्या राशि वाले दे सितारियां दी गल करिए ਤਾਂ ਸਿਤਾਰਿਆਂ ਦੇ ਹਿਸਾਬ ਨਾਲ ਸ਼ਨੀ ਚੰਦਰ ਦੀ ਜੁੱਤੀ ਅੱਠਵੇਂ ਸਥਾਨ ਵਿੱਚ ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ ਇਸ ਕਰਕੇ ਪਰਿਵਾਰ ਦੀ ਤਾਂ ਜ਼ਰੂਰ ਸੁਣਨੀ ਚਾਹੀਦੀ ਹੈ। ਠੀਕ ਹੈ ਬੱਚਿਆਂ ਨਾਲ ਥੋੜ੍ਹੀ ਜਿਹੀ ਬੈਸਬਾਜ਼ੀ ਤੁਹਾਡੀ ਹੋ ਜਾਂਦੀ ਹੈ ਥੋੜ੍ਹਾ ਫਰਕ ਹੋ ਜਾਂਦਾ ਹੈ ਕਿ ਬੱਚੇ ਆਪਣੀ ਤਰ੍ਹਾਂ ਸੋਚਦੇ ਆ ਅਤੇ ਤੁਸੀਂ ਆਪਣੀ ਤਰ੍ਹਾਂ ਸੋਚਦੇ ਹੋ ਤਾਂ ਅੱਜ ਬੱਚਿਆਂ ਨਾਲ ਬੈਸਬਾਜ਼ੀ ਤੋਂ ਜ਼ਰੂਰ ਬਚਣਾ ਹੈ। ਬੁੱਧੀ ਐਨਰਜੀ ਜਦੋਂ ਸੂਰਜ ਨਾਲ ਜਾਏਗੀ ਸੂਰਜ ਨਾਲ ਜਾ ਚੁੱਕੀ ਹੈ ਤਾਂ ਇਹ ਅੱਛਾ ਅਸਰ ਤੁਹਾਡੇ ਲਈ ਕਰਨਾ ਸ਼ੁਰੂ ਕਰ ਦਿੱਤਾ ਹੈ। ਲੌਜਿਕ ਪਸੰਦ ਕਰੋਗੇ ਤੁਸੀਂ ਅਤੇ ਨਾਲ ਕੋਈ ਵਾਹਨ ਖਰੀਦਣ ਲਈ ਅਗਰ ਘਰ ਵਿੱਚ ਪਲੈਨਿੰਗ ਬਣ ਰਹੀ ਹੈ ਤਾਂ ਦਿਨ ਬਿਲਕੁਲ ਬਿਹਤਰ ਜਾਏਗਾ। ਸ਼ੁੱਕਰ ਮੰਗਲ ਦੀ ਸਥਿਤੀ ਕਾਫੀ ਜ਼ਿਆਦਾ ਤੁਹਾਨੂੰ ਮਨੋਬਲ ਨੂੰ ਠੀਕ ਠਾਕ ਹੀ ਰੱਖੇਗੀ। ਸ਼ਨੀ ਚੰਦਰ ਦੀ ਜੁੱਤੀ ਦਾ ਪ੍ਰਭਾਵ ਕਿਤੇ ਵੀ ਨੈਗੇਟਿਵ ਲੱਗੇ ਤਾਂ ਤੁਸੀਂ ਆਪਣੇ ਲਗਨ ਦੇ ਮਾਲਕ ਨੂੰ ਸ਼ੁਭ ਕਰਨ ਲਈ ਤੁਲਸੀ ਦੇ ਪੱਤੇ ਦਾ ਸੇਵਨ ਕਰ ਲਓ ਅਤੇ ਲੱਕੀ ਕਲਰ ਅੱਜ ਤੁਹਾਡਾ ਰਹੇਗਾ ਜੀ ਮਹਿੰਦੀ ਕਲਰ। ਲਿਬਰਾ ਜਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਫਿਰੋਜ਼ੀ ਕਲਰ ਲੱਕੀ ਰਹੇਗਾ। ਸਿਤਾਰਿਆਂ ਦੇ ਹਿਸਾਬ ਦੇ ਨਾਲ ਸ਼ਨੀ ਚੰਦਰ ਦੀ ਜੁੱਤੀ ਸੋਚ ਸਥਾਨ ਵਿੱਚ ਆਪਣੀ ਸੋਚ ਨੂੰ ਅਗਰ ਅਸੀਂ ਸਹੀ ਕਰ ਲਿਆ ਤਾਂ ਅੱਧੀ ਸਫਲਤਾ ਤਾਂ ਉਦੋਂ ਹੀ ਮਿਲ ਗਈ ਤਾਂ ਹਰ ਚੀਜ਼ ਅੱਜ ਤੁਹਾਡੇ ਮਨ 'ਤੇ ਅਤੇ ਤੁਹਾਡੀ ਹਿੰਮਤ 'ਤੇ ਡਿਪੈਂਡ ਕਰੇਗੀ। ਲੇਜ਼ੀਪਨ ਕਰਨਾ ਅੱਜ ਦੇ ਕੰਮ ਨੂੰ ਕੱਲ੍ਹ 'ਤੇ ਟਾਲਣਾ ਹੱਥੋਂ ਕਈ ਚੀਜ਼ਾਂ ਨਿਕਲ ਵੀ ਸਕਦੀਆਂ ਨੇ। ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ ਇਸ ਕਰਕੇ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ ਪਰ ਵਾਹਨ ਦਾ ਨੁਕਸਾਨ ਹੋ ਸਕਦਾ। ਵਾਹਨ ਧਿਆਨ ਨਾਲ ਚਲਾਉਣਾ ਅੱਖਾਂ ਬੰਦ ਕਰਕੇ ਕਿਸੇ 'ਤੇ ਭਰੋਸਾ ਕਰਨਾ ਅਤੇ ਆਪਣੀ ਸੋਚ ਨੂੰ ਅਗਰ ਤੁਸੀਂ ਪੋਜ਼ਿਟਿਵ ਰੱਖ ਕੇ ਚੱਲਦੇ ਹੋ ਕਿ ਨਹੀਂ ਇਸ ਤਰ੍ਹਾਂ ਨਹੀਂ ਉਸ ਤਰ੍ਹਾਂ ਮਤਲਬ ਹਰ ਚੀਜ਼ 'ਚ ਅੜਨਾ ਅਤੇ ਆਪਣੇ ਪੱਖ ਰੱਖਣਾ ਤੁਹਾਨੂੰ ਮਜ਼ਬੂਤੀ ਅਤੇ ਕਾਮਯਾਬੀ ਹੀ ਦਵਾਏਗਾ। ਠੀਕ ਅਗਲੀ ਰਾਸ਼ੀ ਲੈਂਦੇ ਹਾਂ ਆਪਾਂ ਸਕੋਰਪੀਓ ਜਾਨੀ ਵ੍ਰਿਸ਼ਚਿਕ ਰਾਸ਼ੀ ਵਾਲੇ। ਸਿਤਾਰਿਆਂ ਦੇ ਹਿਸਾਬ ਨਾਲ ਸੂਰਜ ਬੁੱਧ ਦੀ ਜੁੱਤੀ ਜੋ ਚੱਲ ਰਹੀ ਹੈ ਸੱਤਵੇਂ ਸਥਾਨ ਵਿੱਚ ਲਗਨ ਦਾ ਮਾਲਕ ਮੰਗਲ ਨੌਵੇਂ ਸਥਾਨ ਵਿੱਚ ਬਿਰਾਜਮਾਨ ਨੇ ਅਤੇ ਸ਼ਨੀ ਚੰਦਰ ਦੀ ਜੁੱਤੀ ਅੱਜ ਚੌਥੇ ਸਥਾਨ ਵਿੱਚ। ਮਾਤਾ ਦੀ ਸਿਹਤ ਨੂੰ ਲੈ ਕੇ ਮਨ 'ਤੇ ਚਿੰਤਾ ਤੁਹਾਡੀ ਵਧੀ। ਰਾਹੂ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ ਇਸ ਕਰਕੇ ਤੁਸੀਂ ਪਰੇਸ਼ਾਨ ਹੋਏ ਕੁਛ ਹਾਲਾਤਾਂ ਨੂੰ ਲੈ ਕੇ ਕੁਛ ਥਕਾਵਟ ਨੂੰ ਲੈ ਕੇ ਕੁਛ ਮਨ ਨਾਲ ਲੱਗਣ ਨੂੰ ਲੈ ਕੇ ਤਾਂ ਇਸਦੇ ਲਈ ਕੀ ਕਰੋ ਛੋਟੀ ਮੋਟੀ ਯਾਤਰਾ ਕਰ ਆਓ ਕਿਸੇ ਰਿਸ਼ਤੇਦਾਰੀ ਵਿੱਚ ਜਾ ਕੇ ਆਓ ਔਰ ਆ ਚੇਂਜ ਹੋ ਜਾਏਗਾ ਅਤੇ ਨਾਲ ਬੁੱਧ ਬ੍ਰਹਿਸਪਤ ਦੀ ਜੁੱਤੀ ਜੋ ਛੇਵੇਂ ਸਥਾਨ ਵਿੱਚ ਬਣੀ ਹੋਈ ਹੈ ਅਤੇ ਵਿਰੋਧੀਆਂ ਨੂੰ ਲੈ ਕੇ ਵਿਰੋਧੀਆਂ ਦੀਆਂ ਗੱਲਾਂ ਨੂੰ ਲੈ ਕੇ ਜ਼ਿਆਦਾ ਡਿਸਕਸ਼ਨ ਅਤੇ ਜ਼ਿਆਦਾ ਟਾਈਮ ਵੇਸਟ ਤੁਹਾਨੂੰ ਉਸ 'ਤੇ ਨਹੀਂ ਕਰਨਾ ਚਾਹੀਦਾ। ਗੁਲਾਬੀ ਰੰਗ ਅੱਜ ਤੁਹਾਡਾ ਲੱਕੀ ਰਹੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ ਜ਼ਰੂਰਤ 'ਤੇ ਹੀ ਖਰਚ ਕਰਨੇ ਤੁਹਾਡੇ ਲਈ ਸ਼ੁਭਤਾ ਦੇਣਗੇ। ਜ਼ਿਆਦਾ ਖਰਚ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰ ਸਕਦੇ ਆ ਤਾਂ ਖਰਚਿਆਂ 'ਤੇ ਥੋੜ੍ਹਾ ਜਿਹਾ ਕੰਟਰੋਲ ਰੱਖੋ। ਗਲੇ ਦੀ ਪ੍ਰੋਬਲਮ ਬਾਂਹ ਵਿੱਚ ਦਰਦ ਪਰੇਸ਼ਾਨ ਕਰ ਸਕਦਾ ਹੈ। ਹਲਕਾ ਜਿਹਾ ਤੇਲ ਲਗਾ ਕੇ ਰੋਟੀ 'ਤੇ ਜ਼ਰੂਰ ਕੁੱਤੇ ਨੂੰ ਪਾਓ। ਸਰੋਂ ਦਾ ਤੇਲ ਲਗਾ ਕੇ ਪਾਉਂਦੇ ਹੋ ਤਾਂ ਬੜਾ ਅੱਛਾ ਰਿਜ਼ਲਟ ਮਿਲੇਗਾ। ਗਾਂ ਨੂੰ ਰੋਟੀ ਵੀ ਪਾ ਸਕਦੇ ਹੋ। ਸ਼ੁੱਕਰ 'ਤੇ ਸ਼ਨੀ 'ਤੇ ਕੇਤੂ ਤਿੰਨਾਂ ਦਾ ਫਲ ਸ਼ੁਭ ਹੋ ਜਾਏਗਾ। ਦਿਨ ਅੱਛਾ ਹੋ ਜਾਏਗਾ। ਲੱਕੀ ਕਲਰ ਤੁਹਾਡਾ ਮਸਟਰਡ ਰਹੇਗਾ। ਕੈਪਰੀਗੋਨ ਮਕਰ ਰਾਸ਼ੀ ਵਾਲਿਆਂ ਦੇ ਲਈ ਸਵੇਰ ਤੋਂ ਦੁੱਧ ਮੱਥੇ 'ਤੇ ਲਗਾ ਲੈਣਾ ਚਾਹੀਦਾ ਹੈ। ਮਾਂ ਦੀ ਦਾਲ ਦਾ ਸੇਵਨ ਅੱਜ ਨਾ ਕਰੋ ਪਰ ਕਾਲੇ ਮਾਂ ਦੀ ਦਾਲ ਧਾਰਮਿਕ ਸਥਾਨ 'ਤੇ ਦੇਣ 'ਤੇ ਅੱਜ ਦਾ ਦਿਨ ਬਿਲਕੁਲ ਸ਼ੁੱਭ ਹੋ ਜਾਏਗਾ ਅਤੇ ਸ਼ੁੱਭਤਾ ਦੇ ਨਾਲ ਸ਼ਨੀ ਦਾ ਫਲ ਵੀ ਸ਼ੁੱਭ ਕਿਉਂਕਿ ਤੁਹਾਡੇ ਲਗਨ ਤੁਹਾਡੀ ਰਾਸ਼ੀ ਦਾ ਮਾਲਕ ਹੈ। ਸਭ ਤੋਂ ਪਹਿਲਾਂ ਉਸਦਾ ਮਜ਼ਬੂਤ ਹੋਣਾ ਜ਼ਿਆਦਾ ਜ਼ਰੂਰੀ ਮੰਨਿਆ ਜਾਂਦਾ ਹੈ। ਠੀਕ ਅਤੇ ਨਾਲ ਹੀ ਅਗਰ ਤੁਸੀਂ ਕੋਈ ਯਾਤਰਾ ਕਰ ਰਹੇ ਹੋ ਤਾਂ ਯਾਤਰਾ ਦੌਰਾਨ ਆਪਣੀ ਸਿਹਤ ਦਾ ਧਿਆਨ ਰੱਖੋ। ਪੇਟ ਦੀ ਪ੍ਰੋਬਲਮ ਤੰਗ ਕਰ ਸਕਦੀ ਹੈ। ਵਿਦਿਆਰਥੀਆਂ ਲਈ ਅੱਜ ਦਾ ਦਿਨ ਬੈਸਟ ਜਾਣ ਵਾਲਾ ਹੈ। ਕਿਸੇ ਵੀ ਤਰ੍ਹਾਂ ਦਾ ਤੁਸੀਂ ਰਿਜ਼ਲਟ ਕੋਈ ਪੇਪਰ ਦੇਣਾ ਹੈ ਜਾਂ ਕੋਈ ਰਿਜ਼ਲਟ ਆਉਣ ਵਾਲਾ ਹੈ ਤਾਂ ਇਹ ਸੋਚੋ ਕਿ ਜੋ
ਹੁਣ ਹੈ ਉਹ ਹੋ ਕੇ ਰਹਿਣਾ ਤੁਹਾਡਾ ਕੰਮ ਸਿਰਫ ਮਿਹਨਤ ਕਰਨਾ ਹੈ ਤਾਂ ਮਿਹਨਤ ਜ਼ਿਆਦਾ ਕਰਨ ਤੇ ਅੱਜ ਸ਼ੁਭ ਫਲ ਜ਼ਰੂਰ ਮਿਲੇਗਾ ਸੱਤਵੇਂ ਸਥਾਨ ਵਿੱਚ ਬੈਠਾ ਮੰਗਲ ਹਿੰਮਤ ਬਣਾ ਕੇ ਰੱਖੇਗਾ अगली राशि लेने आपां अक्यूरस यानी कुंभ राशि वाले सेहत लई सितारे ढिले चल रहे हैं व्यापार कामकार विच भी भजनट ज्यादा होने वाली आ रिजल्ट उन्ना ज्यादा अच्छा नहीं मिलने वाला कई चीजां दे डिसीजन लैण विच तुसी कन्फ्यूज रहोगे सिर्फ कालापन तेजी मन ते बनी रहेगी तो उसनू शांत करन लई दही धार्मिक स्थान ते रखो दही मल के नाओ ते चंगा रहेगा सवेर तो मत्थे ते केसर लगा लो कलर कोई भी पहनो लाल रंग तो परहेज रखो पाइसेज यानी मीन राशि वाले सितारियां दे हिसाब नाल बृहस्पत राहु नाल चल रहा ते चंद्र महाराज शनि दे नाल अज वी बारहवें ते राहु दा नक्षत्र मित्र नहीं है इस करके उलझेवियां विचों ही लगेगा ज्यादा ही उलझदे जा रहे हैं किसी तरह का कोई रस्ता ही नहीं मिल रहा चलो कोई नहीं कुछ चीजा वक्त एक दो दिन छोड़ो जो चंद्र इतों निकल के बृहस्पत लगन के आएगा ज बृहस्पत राहु की युति से सूरज बुद्ध की हिम्मत यानी छोटे ज वे भाई भैनों का साथ तुहानू अगे वधाउण लई काफ़ी कामयाब रहेगा ते नाल मदद मिल जाएगी तुहानू किसी ना किसी की किसी रुके काम लई किसी कामयाबी लई जां किसी बच्चों के लिए कोई काम करना है तुसी तां लग रहा सी नहीं काम हो रहा यानी लोन वगैरह का काम भी हो ही जाएगा जो नक्षत्र चेंज होएगा तो की करो पीले फुल अपने ईस्ट नूं चढ़ाओ तो पीला ही रंग पहनो तो थोड़ी मैडीटेशन जरूर करो ए सी जी तुहाडे सितारे ग्रहां मुताबक की प्रभाव पाउंदे ने ग्रह गोचर नक्षत्र के मुताबक आपां चर्चा की वास्तु बहुत मायने रखता है ना एनर्जी बहुत मायने रखती है अगर संबंध खराब हो रहे हो कई बार ऐवें ही कुछ ना होने के बावजूद भी बहुत किसी का करन के बावजूद भी साढ़े क्लोजली रिश्ते खराब हो जाते हैं तो ध्यान देना चाहिए है तुहाडे अपने घर की पूर्व दिशा अगर पूर्व दिशा में कबाड़ पिया हो अगर पूर्व दिशा के नेरा होवे जां उत्थे कोई विंडो वगैरह ना होवे तां क्लोजली रिश्ते खराब हो जांदे आ ते रिश्तियां विच दूरियां छोटी छोटी गल ते बन जांदियां ने खास तौर ते क्लोजली रिश्तियां जिद्दां भाई भरा भरा दा आपस विच संबंध खराब होना मंगल खराब बुद्ध यानी भैण नाल भूआ नाल संबंध खराब हो जाना यानी कि पूर्व दिशा वालों आ रही एनर्जी खराब अगर तुहानू लगे कि रिश्ते खराब हो रहे आ तां अपने घर दी पूर्व दिशा नू चैक करो उस तरह की एनर्जी सूरज की आन दो रिश्ते भी हौली हौली ठीक होंगे जाएंगे यानी दिशावं सानू बहुत कुछ दे जांदियां ने ते साडे ग्रहां नू मजबूत करन विच जां किसी तरह का कुछ छड्डना हो रहा क्योंकि कुदरत कदे किसी का नुकसान नहीं करती असी ही अपने मर्जी नाल डेकोरेशन की वजह नाल ओ एनर्जी रोक ली तो फिर उसके सानू मन ते साडे आले दुआले ते उसके प्रभाव नैगेटिव हो जाते ठीक एसी जी वास्तु टिप समा हो गया इजाजत का आप सब दा आज दा दिन बहुत अच्छा जाए खुश रहो मुस्कुराते रहो मैनू दो इजाजत सत श्री अकाल।